ਉਹ ਪੈਸੇ ਮੈਡਮ ਅਰਨਾ ਚੌਰੀ ਦੇ ਟਾਈਮ ਦੇ ਆ ਇਕੱਠੇ ਹੋਏ ਦੀ ਜਿਹੜੀ ਪਿੰਡਾਂ 'ਚ ਡਿਵੈਲਪਮੈਂਟ ਚੱਲੀ ਦੀ ਆ ਮੇਰਾ ਖਿਆਲ ਹਰ ਪਿੰਡ ਦੇ ਵਿੱਚ ਡਿਵੈਲਪਮੈਂਟ ਚੱਲੂ ਹੈ ਪਰ ਉਹ ਪੈਸੇ ਜਿਹੜੇ ਆ ਉਹ ਮੈਡਮ ਅਰਨਾ ਚੌਰੀ ਦੇ ਵੇਲੇ ਦੇ ਇਕੱਠੇ ਹੋਏ ਦੇ ਆ ਇਹਨਾਂ ਨੇ 10 ਰੁਪਈਏ ਵੀ ਕਿਸੇ ਪਿੰਡ ਨੂੰ ਦਿੱਤੇ ਹੋਣ ਮੈਨੂੰ 1 ਲੱਖ ਰੁਪਈਆ ਗ੍ਰਾਂਟ ਮਿਲੀ ਜਾਂ 50,000 ਮਿਲੀ ਹੈ ਜਾਂ ਮੈਨੂੰ ਇਹਨਾਂ ਨੇ ਦਿੱਤਾ ਕੋਈ ਪੈਸਾ ਜਿੰਨੇ ਬੰਦੇ ਬੈਠੇ ਤੇ ਦੱਸੋ ਕਿਹਨੂੰ ਇਹਨਾਂ ਦਿੱਤਾ ਕਿਸੇ ਨੂੰ ਕੋਈ ਪੈਸਾ ਨਹੀਂ ਮਿਲਿਆ ਤੇ ਜਦੋਂ ਕੰਮ ਸ਼ੁਰੂ ਹੋਇਆ ਪਿੰਡਾਂ ਦੇ ਵਿੱਚ ਕਿਤੇ ਵੀ ਹੋਇਆ ਤੇ ਜਿੰਨੀਆਂ ਵੀ ਅੜਚਣਾਂ ਆ ਰਹੀਆਂ ਇਹਨਾਂ ਦੇ ਵਰਕਰਾਂ ਵੱਲੋਂ ਪਾਈਆਂ ਜਾ ਰਹੀਆਂ ਉਹੋ ਜਿਹਾ ਉਹ ਵੇਲਾ ਜਿਹਨੂੰ ਕੰਮਕਾਰ ਕੋਈ ਨਹੀਂ ਜੇਬ ਦੇ ਵਿੱਚ ਰੇਵਨ ਦੇ ਕੈਂਚੀ ਉਹਨੇ ਰੱਖੀ ਦੀ ਹੈ ਉਹ ਕਿਤੋਂ ਲਿਆਉਣ ਦੀ ਲੋੜ ਨਹੀਂ ਪੈਂਦੀ ਵਾ ਉਹ ਮੈਂ ਦੇਖਿਆ ਬੜੇ ਪਿੰਡਾਂ ਦੇ ਵਿੱਚ ਚੰਗਾ ਭਲਾ ਜਾਂਦਾ ਹੋਏਗਾ ਉਦੋਂ ਹੀ ਪਤਾ ਲੱਗਦਾ ਜਦੋਂ ਜੇਬ 'ਚੋਂ ਰੇਵਨ ਕੱਢ ਲੈਂਦਾ ਤੋ ਰੇਵਨ ਕੱਢ ਕੇ ਦੋ ਆਪਣੇ ਲੱਗਦਿਆਂ ਨੂੰ ਫੜਾ ਲੈਂਦਾ ਜਿਹੜੇ ਨਾਲ ਦੇ ਹੁੰਦੇ ਆ ਕੋਈ ਜਿਹੜੇ ਚਮਚੇ ਉਹਨਾਂ ਨੂੰ ਫੜਾ ਕੇ ਫੜ ਫੜ ਕੈਂਚੀ ਫੇਰ ਕੇ ਤੇ ਉਹ ਕਹਿੰਦਾ ਜੀ ਮੈਂ ਉਦਘਾਟਨ ਕਰਤਾ ਦੱਸੋ ਉਦਘਾਟਨ ਏਦਾਂ ਹੁੰਦੇ ਆ ਕੋਈ ਸਰਕਾਰੀ ਬੰਦਾ ਕੋਈ ਵੀਡੀਓ ਕੋਈ ਜਈ ਕੋਈ ਸੈਕਟਰੀ ਕੋਈ ਸਰਪੰਚ ਕੋਈ ਹੋਰ ਕੋਈ ਬੰਦਾ ਜ਼ਿੰਮੇਵਾਰ ਬੰਦਾ ਉੱਥੇ ਹੁੰਦਾ ਕੋਈ ਜ਼ਿੰਮੇਵਾਰ ਬੰਦਾ ਨਹੀਂ ਹੁੰਦਾ ਸਵਾ ਮੈਂ ਤੇ ਲੁੰਡ ਪਾਰਟੀ ਕੇ ਕਹਾਂਗਾ ਭਾਈ ਉਹ ਸਾਰੇ ਬਦਮਾਸ਼ ਇਕੱਠੇ ਹੋਏ ਦੇ ਆ ਉਹਨਾਂ ਨੂੰ ਕੋਈ ਬੋਲਣ ਦੀ ਪਤਾ ਨਹੀਂ ਕੋਈ ਕਿਸੇ ਦੀ ਇੱਜ਼ਤ ਦਾ ਪਤਾ ਨਹੀਂ ਕਿਸੇ ਨੂੰ ਕੀ ਕਹਿਣਾ ਕਿਸੇ ਨੂੰ ਕੀ ਨਹੀਂ ਕਹਿਣਾ ਪਾਰਟੀ ਦਾ ਕੰਮ ਹੈ ਕੰਮ ਕਰਕੇ ਲੋਕਾਂ ਨੂੰ ਦੱਸੋ ਤਾਂ ਜੋ ਲੋਕੀ ਮਾਣ ਕਰ ਸਕਣ ਵੀ ਅਸੀਂ ਆਪਣਾ ਲੀਡਰ ਚੁਣਿਆ ਵਾਕਿਆ ਉਹਨੇ ਸਾਡਾ ਕੋਲ ਸਵਾਰਿਆ ਅਸੀਂ ਆਪਣੀ ਸੀਟ ਤੇ ਵਿਚਾਲੀ ਸਾਰੇ ਜ਼ੋਰ ਲਾ ਕੇ ਪਰ ਜਿਹੜਾ ਹਾਰਿਆ ਹੋਇਆ ਉਮੀਦਵਾਰ ਆ ਉਹਨੂੰ ਉਹ ਜਿਹੜੀ ਆਪਣੀ ਹਾਰ ਆ ਉਹ ਭਜਨ ਨਹੀਂ ਡਈ ਹਰ ਪਿੰਡ ਦੇ ਵਿੱਚ ਜਾ ਕੇ ਪੰਗੇ ਲੈਣ ਡਿਆ ਬਿਨਾਂ ਵਜ੍ਹਾ ਬਿਨਾਂ ਕਿਸੇ ਅਥਾਰਟੀ ਦੇ ਬਿਨਾਂ ਕਿਸੇ ਅਧਿਕਾਰ ਦੇ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਹੋ ਰਹੀ ਆ ਮੇਰੇ ਵੀਰੋ ਜੇ ਗਲਤ ਹੋਵੇ ਤੇ ਦੱਸ ਦਿਓ ਕੋਈ ਵੀ ਉਹ ਪੈਸੇ ਮੈਡਮ ਅਰਨਾ ਚੌਰੀ ਦੇ ਟਾਈਮ ਦੇ ਆ ਇਕੱਠੇ ਹੋਏ ਦੇ ਜਿਹੜੀ ਪਿੰਡਾਂ 'ਚ ਡਿਵੈਲਪਮੈਂਟ ਚੱਲੀ ਦੀ ਆ ਮੇਰਾ ਖਿਆਲ ਹਰ ਪਿੰਡ ਦੇ ਵਿੱਚ ਡਿਵੈਲਪਮੈਂਟ ਚੱਲੂ ਹੈ ਪਰ ਉਹ ਪੈਸੇ ਜਿਹੜੇ ਆ ਉਹ ਮੈਡਮ ਅਰਨਾ ਚੌਰੀ ਦੇ ਵੇਲੇ ਦੇ ਇਕੱਠੇ ਹੋਏ ਦੇ ਆ ਇਹਨਾਂ ਨੇ 10 ਰੁਪਈਏ ਵੀ ਕਿਸੇ ਪਿੰਡ ਨੂੰ ਦਿੱਤੇ ਹੋਣ ਤੇ ਉਹ ਮਤਲਬ ਦੱਸੇ ਵੀ ਠੀਕ ਆ ਮੈਨੂੰ ਵੀ ਮੈਨੂੰ 1 ਲੱਖ ਰੁਪਈਆ ਗ੍ਰਾਂਟ ਮਿਲੀ ਜਾਂ 50,000 ਮਿਲੀ ਹੈ ਜਾਂ ਮੈਨੂੰ ਇਹਨਾਂ ਨੇ ਦਿੱਤਾ ਕੋਈ ਪੈਸਾ ਜਿੰਨੇ ਬੰਦੇ ਬੈਠੇ ਤੇ ਦੱਸੋ ਕਿਹਨੂੰ ਇਹਨਾਂ ਦਿੱਤਾ ਕਿਸੇ ਨੂੰ ਕੋਈ ਪੈਸਾ ਨਹੀਂ ਮਿਲਿਆ ਇਹਨਾਂ ਨੇ ਮੇਰੇ ਕਸਬਾ ਆ ਪਿੰਡ ਬਰਾਬਰ ਤੁਹਾਨੂੰ ਪਤਾ ਬੜਾ ਵੱਡਾ ਪਿੰਡ ਆ ਜਿੰਨਾ ਜ਼ੋਰ ਮੇਰੇ ਪਿੰਡ ਤੇ ਚਾੜਿਆ ਦਾ ਇੰਨਾ ਸ਼ਾਇਦ ਹੀ ਕਿਸੇ ਹੋਰ ਪਿੰਡ ਤੇ ਹੋਵੇ ਪਰ ਬੋਗਸ ਹੀ ਨਿਰਾ ਹੀ ਝੂਠ ਨਿਰੀ ਡਰਾਮੇਬਾਜ਼ੀ ਅੱਗੇ ਉਹਨਾਂ ਦੇ ਵਰਕਰ ਵੀ ਉਹੋ ਜਿਹੇ ਹੀ ਆ ਤੇ ਜਦੋਂ ਕੰਮ ਸ਼ੁਰੂ ਹੋਇਆ ਪਿੰਡਾਂ ਦੇ ਵਿੱਚ ਕਿਤੇ ਵੀ ਹੋਇਆ ਤੇ ਜਿੰਨੀਆਂ ਵੀ ਅੜਚਣਾਂ ਆ ਰਹੀਆਂ ਇਹਨਾਂ ਦੇ ਵਰਕਰਾਂ ਵੱਲੋਂ ਪਾਈਆਂ ਜਾ ਰਹੀਆਂ ਉਹੋ ਜਿਹਾ ਉਹ ਵੇਲਾ ਜਿਹਨੂੰ ਕੰਮਕਾਰ ਕੋਈ ਨਹੀਂ ਜੇਬ ਦੇ ਵਿੱਚ ਰੇਵਨ ਦੇ ਕੈਂਚੀ ਉਹਨੇ ਰੱਖੀ ਦੀ ਹੈ ਉਹ ਕਿਤੋਂ ਲਿਆਉਣ ਦੀ ਲੋੜ ਨਹੀਂ ਪੈਂਦੀ ਵਾ ਉਹ ਮੈਂ ਦੇਖਿਆ ਬੜੇ ਪਿੰਡਾਂ ਦੇ ਵਿੱਚ ਚੰਗਾ ਭਲਾ ਜਾਂਦਾ ਹੋਏਗਾ ਉਦੋਂ ਹੀ ਪਤਾ ਲੱਗਦਾ ਜਦੋਂ ਜੇਬ 'ਚੋਂ ਰੇਵਨ ਕੱਢ ਲੈਂਦਾ ਤੋ ਰੇਵਨ ਕੱਢ ਕੇ ਦੋ ਆਪਣੇ ਲੱਗਦਿਆਂ ਨੂੰ ਫੜਾ ਲੈਂਦਾ ਜਿਹੜੇ ਨਾਲ ਦੇ ਹੁੰਦੇ ਆ ਕੋਈ ਜਿਹੜੇ ਚਮਚੇ ਉਹਨਾਂ ਨੂੰ ਫੜਾ ਕੇ ਫੜ ਫੜ ਕੈਂਚੀ ਫੇਰ ਕੇ ਤੇ ਉਹ ਕਹਿੰਦਾ ਜੀ ਮੈਂ ਉਦਘਾਟਨ ਕਰਤਾ ਦੱਸੋ ਉਦਘਾਟਨ ਏਦਾਂ ਹੁੰਦੇ ਆ ਕੋਈ ਸਰਕਾਰੀ ਬੰਦਾ ਕੋਈ ਵੀਡੀਓ ਕੋਈ ਜਈ ਕੋਈ ਸੈਕਟਰੀ ਕੋਈ ਸਰਪੰਚ ਕੋਈ ਹੋਰ ਕੋਈ ਬੰਦਾ ਜ਼ਿੰਮੇਵਾਰ ਬੰਦਾ ਉੱਥੇ ਹੁੰਦਾ ਕੋਈ ਜ਼ਿੰਮੇਵਾਰ ਬੰਦਾ ਨਹੀਂ ਹੁੰਦਾ ਸਵਾ ਮੈਂ ਤੇ ਲੁੰਡ ਪਾਰਟੀ ਕੇ ਕਹਾਂਗਾ ਭਾਈ ਉਹ ਸਾਰੇ ਬਦਮਾਸ਼ ਇਕੱਠੇ ਹੋਏ ਦੇ ਆ ਉਹਨਾਂ ਨੂੰ ਕੋਈ ਬੋਲਣ ਦੀ ਪਤਾ ਨਹੀਂ ਕੋਈ ਕਿਸੇ ਦੀ ਇੱਜ਼ਤ ਦਾ ਪਤਾ ਨਹੀਂ ਕਿਸੇ ਨੂੰ ਕੀ ਕਹਿਣਾ ਕਿਸੇ ਨੂੰ ਕੀ ਨਹੀਂ ਕਹਿਣਾ ਹਰ ਵਕਤ ਬਾਹਾਂ ਪੁੰਜ ਕੇ ਤੇ ਲੜਨ ਵਾਲੇ ਪਾਸੇ ਨੂੰ ਤਿਆਰ ਹੁੰਦੇ ਆ ਇਹ ਯਾਰ ਪਾਰਟੀ ਦਾ ਕੰਮ ਹੈ ਪਾਰਟੀ ਦਾ ਕੰਮ ਹੈ ਕੰਮ ਕਰਕੇ ਲੋਕਾਂ ਨੂੰ ਦੱਸੋ ਤਾਂ ਜੋ ਲੋਕੀ ਮਾਣ ਕਰ ਸਕਣ ਵੀ ਅਸੀਂ ਆਪਣਾ ਲੀਡਰ ਚੁਣਿਆ ਵਾਕਿਆ ਉਹਨੇ ਸਾਡਾ ਕੋਲ ਸਵਾਰਿਆ ਸਵਾਰਨਾ ਤੇ ਕੀ ਯਾਰ ਰੋਕਣ ਦੇ ਉੱਤੇ ਸਾਰਾ ਕੰਮ ਜ਼ੋਰ ਲੱਗ ਗਿਆ ਫਿਰ ਕਹਿੰਦੇ ਆ ਮੇਰੇ ਪਿੰਡ 'ਚ ਰੇਵਨ ਕੱਟਿਆ ਉਹਨੇ ਜਾ ਕੇ ਇੱਕ ਗਲੀ ਦਾ ਮੈਨੂੰ ਪਤਾ ਕਿ ਮੈਂ 10-11 ਮਹੀਨਿਆਂ ਤੋਂ ਇਹਨਾਂ ਜ਼ੋਰ ਲਾ ਲਿਆ 10-11 ਮਹੀਨੇ ਮੇਰੇ ਪਿੰਡ ਪ੍ਰਬੰਧਕ ਲਾਉਣ ਨੂੰ ਬਾਊ ਜੀ ਦਾ ਹੱਥ ਸਾਡੇ ਪਿੱਠ ਤੇ ਹੀ ਬਾਊ ਜੀ ਕਹਿਣ ਲੱਗੇ ਪ੍ਰਬੰਧਕ ਨਹੀਂ ਲੱਗ ਸਕਦਾ ਭਾਵੇਂ ਤੂੰ ਇਕੱਲਾ ਸਰਪੰਚ ਰਹਿ ਜਾ ਪ੍ਰਬੰਧਕ ਨਹੀਂ ਲੱਗੇਗਾ ਕਿਉਂਕਿ ਹਾਈ ਕੋਰਟ ਦੀ ਰੂਲ ਹੈਗਾ ਕਿਸੇ ਵੀ ਪਿੰਡ 'ਚ ਪ੍ਰਬੰਧਕ ਲਾਉਣਾ ਤੇ ਸਰਪੰਚ ਦੇ ਸਿਗਨੇਚਰਾਂ ਦੀ ਲੋੜ ਆ ਉਹਦੀ ਸਹਿਮਤੀ ਦੀ ਲੋੜ ਆ ਜੇ ਸਰਪੰਚ ਸਹਿਮਤੀ ਨਹੀਂ ਦਿੰਦਾ
दुनिया की कोई ताकत जी प्रबंधक नहीं ला सकती, तुहानू पता होना चाहिए सारे धक्के जिथे आप धूम सुट दें सिरपंच धक्के जोर ला दें आप बोलते नहीं ऑब्जेक्शन नहीं करते जे ऑब्जेक्शन करिए तो मेरा गल हफ्ते के जरा प्रबंधक माफी मंग के ढाने पैंता माफी मंगी मेरे पिंड पिछे प्रबंधक लाए मैं हाई कोर्ट केस करता बाई नेम बिचे रख लिया डी डी पी ओ बी डी ओ सारे लिखती माफी मंग के आए मुड़ के मेरे पिंड प्रबंधक लाने की जरूरत नहीं करती। दस महीने जोर ला लिया एक इन्हों का वीडियो ही हीरा सिंह कहता मैं करना कर दाँगा ऊँ कर दाँगा ज्यों कर दाँगा वो कर दाँगा। बाबू जी ने साढ़े ना साथ दिता वो हीरा सिंह जरा ही बदल गया तो ऐदा ही बदलिया शिकायती बदलिया तो इतने नहीं उन्होंने कला बदलिया ही नहीं उस बी डी पी ओ शिप तो हटा के बाबू जी होना चंडीगढ़ भेजता भी चल तू उ जाके दफ्तर के उ गया मगरों डी डी पी ओ जरा उन्हें कहता मैं पी सी एस की संदीप मल्होत्रा उन्हें जोर लाया उन्हें जोर लाया तो वह भी बाबू जी होना वह भी बदलता वह बटाले के ट्रेनिंग सेंटर से लाता चल तू इतें ट्रेनिंग दे जा वह इदा करके जिन्ना जोर चाड़िया ना मेरे पिंड चाड़िया मैं प्रबंधक फिर हूँ जे आए उन्होंने सहमति के नाल सा प्रबंधक लाया। बाबू जी कहते काम की देख रेख तुम करोगे मैं क्या बिल्कुल जी ता ही लगेगा काम के कम चलिया का साडे बंदे बाबू जी मैं अच्छे स्टेज तो कह लगा ये गल साडे बंदे काले मूह वाली भेडा जिहड़ियां इत्थे तुहाडे भी आ जांदियां ते उधर रेवण भी कटदियां जाके शमशेर दे नाल ठीक है चाहते हाथ बन के मेरी बेनती मैं दुखी हो गया उन्होंने कालिया वेले भी मैं उन्होंने लड़ा तो अपनी सरकार वेले भी मैं उन्होंने लड़ा तो आप वेले भी मैं उन्होंने लड़ा मैं रह गया इन्हें ही ना लड़ता यार सारी उम्र। सो मेरी बेनती है कि उन्होंने पछाण लो तो अपने आप उन्होंने आने की लड़ नहीं जरा जिन्ना घाटा पेगा मैं ब्रह्मपुर च पूरा करा तो वादा दिना अच अजे चार साल पे दिया मैं वादा करना पे मुड़ के 800 की सीट जी लीड है ब्रह्मपुर चो कट के तुम दसागा पर जे नके हुए थे ना जे आठ चो नके किए इन्हों बंद कर दू सारे पिंड चो सारे हल्के चो थी चित टल लगे ना बहुत लीड न जितोगे इन्होंने बंद पछाण लो पिंड पिंड सब तो वो जितोगे जल्दी।